ਹਾਲਾਤ ਤਾਂ ਵਿਗੜੀ ਜਾ ਰਹੇ ਨੇ। ਜਿਹੜਾ ਗਵਰਨਰ ਗੈਵਨ ਨਿਊਸਮ ਹੈ ਉਹਦੇ ਆਈਜ਼ ਹੈਗੇ ਔਨ ਦ ਪ੍ਰਾਈਜ਼ ਪ੍ਰੈਜ਼ੀਡੈਂਸੀ ਦਾ ਇਨ ਅ ਫਿਊ ਈਅਰਸ। ਸੋ ਇਟਸ ਅ ਕੰਟੈਸਟ ਬਿਟਵੀਨ ਅ ਫਿਊਚਰ ਪ੍ਰੈਜ਼ੀਡੈਂਟ ਔਰ ਪੋਟੈਂਸ਼ੀਅਲ ਪ੍ਰੈਜ਼ੀਡੈਂਟ ਜਿਹੜਾ ਹੁਣ ਦਾ ਪ੍ਰੈਜ਼ੀਡੈਂਟ। ਕਿਉਂ ਇਹ ਮੁਜ਼ਾਹਰੇ ਹੋ ਰਹੇ ਨੇ? ਅਸਲੀ ਕਾਰਨ ਕੀ ਆ? ਉਹ ਇਮੀਗ੍ਰੈਂਟਸ ਨੂੰ ਫੜ ਰਹੇ ਨੇ, ਜਿਹੜੇ ਗ੍ਰੀਨ ਕਾਰਡ ਵਾਲੇ ਨੇ, ਇਲੀਗਲਸ ਨੂੰ ਫੜ ਰਹੇ ਨੇ, ਜਾਂ ਦੋਨਾਂ ਨੂੰ ਫੜ ਰਹੇ ਨੇ? ਮੈਂ ਤਾਂ ਸੁਣਿਆ ਵੀ ਉਹ ਕੰਮਾਂ ਤੋਂ ਮਾਪਿਆਂ ਨੂੰ ਚੱਕੀ ਜਾਂਦੇ ਆ ਤੇ ਬੱਚਿਆਂ ਨੂੰ ਸਕੂਲਾਂ 'ਚੋਂ ਚੱਕੀ ਜਾਂਦੇ ਆ। Los Angeles County is about 11 million people, ਜਿਹਦੇ ਵਿੱਚੋਂ 1/3 of the population carry quote immigrant end quote। ਉਹਦੇ ਵਿੱਚੋਂ maybe half ਜਿਹੜੇ ਇਲੀਗਲ ਆ। ਪਰ ਟਰੰਪ ਨੇ ਪਹਿਲਾਂ ਇਲੈਕਸ਼ਨ ਵੇਲੇ ਵੀ ਕਿਹਾ ਸੀ ਮੈਂ ਇਹ ਕੱਢਣੇ ਆ। ਪਹਿਲੀ ਗੱਲ ਤਾਂ ਟਰੰਪ ਕਲੀਅਰਲੀ ਫਲਾਊਟ ਕਰ ਰਿਹਾ, ਪਰਵਾਹ ਨਹੀਂ ਕਰ ਰਿਹਾ ਜਿਹੜਾ ਕਾਨੂੰਨ ਆ ਕਿ ਜਿਹੜੀ ਫੈਡਰਲ ਗਵਰਨਮੈਂਟ ਆ ਉਹ ਕਦੇ ਆਪਣੀ ਮਿਲਟਰੀ ਕਿਤੇ ਸੂਬੇ ਦੇ ਵਿੱਚ ਨਹੀਂ ਭੇਜ ਸਕਦੇ ਡੋਮੈਸਟਿਕ ਕਾਰਨ ਦੇ ਵਿੱਚ। ਪਰ ਉਹ ਟਰੰਪ ਕਹਿ ਰਿਹਾ ਨਹੀਂ ਅਸੀਂ ਇਹ ਨਹੀਂ ਭੇਜਿਆ ਲਾਅ ਇਨਫੋਰਸਮੈਂਟ ਲਈ, ਅਸੀਂ ਤਾਂ ਸਿਰਫ ਭੇਜਿਆ ਆਪਣੀ ਬਿਲਡਿੰਗਸ ਨੂੰ ਪ੍ਰੋਟੈਕਟ ਕਰਨ। ਮਰੀਨ ਭੇਜਣਾ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਸਟੈਪ। It is a giant step. In June 1984, the military went into Punjab, not only apne Harjinder Sahib, but many gurdwaras. And although the ਜਿਹੜੇ repercussions ਸਾਡੇ ਸਾਹਮਣੇ ਹਜੇ ਵੀ ਚੱਲੀ ਜਾਂਦੀ ਹੈ। ਉਹ ਵੀ ਪ੍ਰਧਾਨ ਮੰਤਰੀ ਨੇ ਮਿਲਟਰੀ ਭੇਜ ਦਿੱਤੀ। ਇੱਥੇ ਵੀ ਪ੍ਰੈਜ਼ੀਡੈਂਟ ਨੇ ਮਿਲਟਰੀ ਭੇਜ ਦਿੱਤੀ। ਜਦੋਂ ਇੰਡੀਆ ਦੇ ਵਿੱਚ ਬਿਗ ਮਿਸਕੈਲਕੂਲੇਸ਼ਨ ਸੀ ਜਿਹੜੇ ਆਪਣੇ ਧਾਰਮਿਕ ਥਾਵਾਂ ਦੇ ਵਿੱਚ ਉਹਨਾਂ ਨੇ ਮਿਲਟਰੀ ਭੇਜੀ। ਇਨ ਦੀ ਯੂਨਾਈਟਿਡ ਸਟੇਟਸ ਹਜੇ ਵੀ ਇਨ ਲਾਸ ਐਂਜਲਸ ਵਿੱਚ ਚਰਚਾਂ ਦੇ ਵਿੱਚ ਬਹੁਤ ਬੰਦੇ ਬੜੇ ਆ। ਜੇ ਉੱਥੇ ਕਿਤੇ ਆਈਸ ਵਾਲੇ ਆ ਜਾਣ ਫਿਰ ਕੈਥੋਲਿਕ ਚਰਚ ਨੇ ਇਨਵੋਲਵ ਹੋ ਜਾਣਾ। ਮੋਸਟ ਆਫ ਥੀਸ ਪੀਪਲ ਆਰ ਕੈਥੋਲਿਕ। ਫਿਰ ਧਾਰਮਿਕ ਇਸ਼ੂ ਉੱਠ ਕਰਨਾ। ਭਾਵੇਂ ਹੁਣ ਇਹ 9 ਸਟੇਟਸ ਫੈਲ ਚੁੱਕੀ ਆ ਪਰ ਟਰੰਪ ਇਹਨਾਂ ਨੂੰ ਕ੍ਰਸ਼ ਕਰ ਦੇ। ਸਾਡੇ ਗੁਆਂਢੀ ਮੁਲਕ ਅਮਰੀਕਾ ਦੇ ਵਿੱਚ ਜਦ ਤੋਂ ਟਰੰਪ ਆਏ ਨੇ ਕੋਈ ਨਾ ਕੋਈ ਇਹੋ ਜਿਹੀ ਮੁਸੀਬਤ ਖੜੀ ਰੱਖਦੇ ਨੇ ਜਿਸ ਦੇ ਨਾਲ ਕਦੇ ਤਾਂ ਗੁਆਂਢੀ ਮੁਲਕਾਂ ਦੀ ਨੀਂਦ ਹਰਾਮ ਹੋ ਜਾਂਦੀ ਹੈ। ਹੁਣ ਅਮਰੀਕਾ ਦੇ ਲੋਕਾਂ ਦੀ ਨੀਂਦ ਹਰਾਮ ਹੋਈ ਹੈ। ਲਾਸ ਐਂਜਲਸ ਦੇ ਵਿੱਚ ਜਿਹੜੀਆਂ ਵੀ ਰੰਗਦਾਰ ਕਮਿਊਨਿਟੀਜ਼ ਨੇ, ਖਾਸ ਤੌਰ 'ਤੇ ਸਪੈਨਿਸ਼ ਕਮਿਊਨਿਟੀ ਆ, ਮੈਕਸੀਕੋ ਦੇ ਲੋਕ ਨੇ, ਕਈ ਉਹਨਾਂ ਦੇ ਵਿੱਚ ਪੱਕੇ ਵੀ ਨੇ, ਉਹਨਾਂ ਕੋਲ ਗ੍ਰੀਨ ਕਾਰਡ ਵੀ ਹੈ, ਲੇਕਿਨ ਉੱਥੇ ਫੜੋ ਫੜਾਈ ਜਾਰੀ ਹੈ, ਛਾਪੇ ਮਾਰ ਰਹੀ ਹੈ ਇਮੀਗ੍ਰੇਸ਼ਨ। ਜਿਹੜੇ ਵਿਰੋਧ ਕਰ ਰਹੇ ਲੋਕ ਨੇ ਉਹਨਾਂ ਨੂੰ ਕੁਚਲਣ ਲਈ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਨੇ ਪਹਿਲਾਂ ਤਾਂ ਉੱਥੇ ਨੈਸ਼ਨਲ ਗਾਰਡ ਭੇਜ ਦਿੱਤਾ। 4000 ਦੇ ਕਰੀਬ ਫੌਜੀ ਜਿਹੜੇ ਟੀਅਰ ਗੈਸ ਫਾਇਰ ਕਰ ਰਹੇ ਨੇ ਅਤੇ ਹੋਰ ਉੱਥੇ ਖਿੱਚ ਤੂ ਕਰ ਰਹੇ ਹਨ। ਉਹ ਲੋਕ ਵੀ ਅੜ ਰਹੇ ਨੇ ਮੈਕਸੀਕੇ। ਉਹ ਜਿਹੜੇ ਟੀਅਰ ਗੈਸ ਦੇ ਗੋਲੇ ਆ ਉਹਨਾਂ ਨੂੰ ਫੜ ਕੇ ਠੁੱਸ ਕਰ ਦਿੰਦੇ ਨੇ, ਪੁਲਿਸ ਨੂੰ ਕੁੱਟਦੇ ਨੇ। ਹੁਣ ਉਹਨਾਂ ਨੇ 700 ਮਰੀਨ ਭੇਜ ਦਿੱਤੇ ਹਨ। ਉਸ ਦੇ ਨਾਲ ਮਾਹੌਲ ਹੋਰ ਖ਼ਰਾਬ ਹੋ ਸਕਦਾ ਹੈ। ਅਮਰੀਕਾ ਦੀ ਜਿਹੜੀ ਇੰਟਰਨਲ ਸਿਚੁਏਸ਼ਨ ਆ, ਕੈਲੀਫੋਰਨੀਆ ਦੇ ਗਵਰਨਰ ਟਰੰਪ ਦੇ ਵਿਰੋਧੀ ਪਾਰਟੀ ਦੇ ਹਨ ਅਤੇ ਉਹਨਾਂ ਦੇ ਵਿਰੋਧੀ ਨੇ ਸਖਤ। ਟਰੰਪ ਉਹਨਾਂ ਨੇ ਕਿਹਾ ਕਿ ਵਿੱਚੇ ਤੈਨੂੰ ਗ੍ਰਿਫਤਾਰ ਕਰ ਲਵਾਂਗੇ। ਹੁਣ ਉਹ ਥੋੜ੍ਹਾ ਜਿਹਾ ਪਿੱਛੇ ਹਟ ਰਹੇ ਨੇ। ਜਿਹੜੇ ਉਹਨਾਂ ਦੇ ਜ਼ਾਰ ਨੇ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਨੇ। ਨਾ ਤਾਂ ਐਲਏ ਦੇ ਮੇਅਰ ਨੂੰ ਨਾ ਹੀ ਗਵਰਨਰ ਨੂੰ ਹਾਲੇ ਤੱਕ ਉਹਨਾਂ ਨੇ ਗ੍ਰਿਫਤਾਰ ਨਹੀਂ ਕੀਤਾ, ਪਰ ਇਹਨਾਂ ਦੋਨਾਂ ਨੇ ਕੋਈ ਲਾਈਨ ਵੀ ਉਲੰਘਣਾ ਨਹੀਂ ਕੀਤੀ। ਸੋ ਅੱਜ ਸਾਡੇ ਨਾਲ ਇੱਕ ਦਫਾ ਫੇਰ ਜਿਹੜੇ ਮਸ਼ਹੂਰ ਵਕੀਲ ਨੇ ਸਾਡੇ ਭਾਈਚਾਰੇ ਦੇ, ਨਰਿੰਦਰ ਕੰਗ ਜੀ, ਜਿਨ੍ਹਾਂ ਨੂੰ ਅਮਰੀਕਾ ਦੀ ਪੋਲੀਟਿਕਸ ਅਤੇ ਅਮਰੀਕਾ ਦੀ ਜਿਹੜੀ ਸਿਆਸਤ ਦੇ ਐਡਮਿਨਿਸਟ੍ਰੇਸ਼ਨ ਦੇ ਉੱਤੇ ਬਹੁਤ ਪਕੜ ਹੈ, ਯੂਰਿਸਪ੍ਰੂਡੈਂਸ ਦੇ ਮਾਹਰ ਹਨ, ਜੱਜ ਰਹੇ ਨੇ ਉਹ ਇਮੀਗ੍ਰੇਸ਼ਨ ਦੇ। ਹੁਣ ਇਮੀਗ੍ਰੇਸ਼ਨ ਡਿਪਾਰਟਮੈਂਟ ਕਿਉਂ ਛਾਪੇ ਮਾਰ ਰਿਹਾ? ਕੀ ਵਾਕਿਆ ਹੀ ਇਹ ਕੈਲੀਫੋਰਨੀਆ ਸਟੇਟ ਦੀ ਸੋਵਰਨਟੀ 'ਤੇ ਹਮਲਾ ਹੈ? ਸੰਵਿਧਾਨਕ ਤੌਰ 'ਤੇ ਕੀ ਪੋਜੀਸ਼ਨ ਹੈ ਉਹਨਾਂ ਲੋਕਾਂ ਦੀ? ਸੋ ਅਸਲੀ ਗੱਲ ਕੀ ਹੈ? ਹੁਣ ਇਹ ਫੈਲ ਰਹੀ ਹੈ ਦੂਸਰੇ ਸੂਬਿਆਂ ਦੇ ਵਿੱਚ ਵੀ। ਉਸ ਬਾਰੇ ਵੀ ਗੱਲਬਾਤ ਕਰਨਗੇ। ਕੰਗ ਸਾਹਿਬ ਜੀ ਆਇਆਂ ਨੂੰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਥੈਂਕ ਯੂ ਫॉर ਕਮਿੰਗ। ਥੈਂਕ ਯੂ ਸੋ ਮਚ। ਗੁੱਡ ਮਾਰਨਿੰਗ ਸਰੋਤੇ ਨੂੰ ਸਤਿ ਸ਼੍ਰੀ ਅਕਾਲ। ਹਾਲਾਤ ਤਾਂ ਵਿਗੜੀ ਜਾ ਰਹੇ ਨੇ ਉੱਥੇ, ਵਿਗੜੀ ਜਾ ਰਹੇ। ਐਂਡ ਜਿਹੜੀ ਤੁਸੀਂ ਅਖੀਰਲੀ ਗੱਲ ਕੀਤੀ ਅਬਾਊਟ ਸਪਰੈਡਿੰਗ ਟੂ ਅਦਰ ਸਟੇਟਸ, ਵਾਕਿਆ ਹੋ ਰਿਹਾ। ਫਿਲਾਡੈਲਫੀਆ ਮੇਨਲੀ ਅਰਬਨ ਸੈਂਟਰ ਜਿਹੜਾ ਫਿਲਾਡੈਲਫੀਆ ਆਪਣੇ ਹੈਗਾ, ਆਪਣੀ ਕੈਪੀਟਲ ਪੈਨਸਿਲਵੇਨੀਆ, ਡੈਨਵਰ ਹੋ ਰਿਹਾ, ਕੋਲੋਰਾਡੋ ਦੇ ਵਿੱਚ, ਆਸਟਨ ਟੈਕਸਸ, ਜ਼ਿਆਦਾ ਡੈਮੋਕ੍ਰੈਟਿਕ ਸਟੇਟਸ ਪਰ ਈਵਨ ਰਿਪਬਲਿਕਨ ਸਟੇਟਸ ਦੇ ਵਿੱਚ ਵੀ ਇਹ ਕਾਫੀ ਪ੍ਰੋਟੈਸਟ ਹੋ ਰਹੇ ਆ। ਆਲਦੋ ਮੀਡੀਆ ਫੋਕਸ ਹੈਗਾ ਇਨ ਲਾਸ ਐਂਜਲਸ, ਰਾਈਟਲੀ ਵੀ ਸੋ, ਕਰਕੇ ਉੱਥੇ ਜ਼ਿਆਦਾ ਜਿੱਦਾਂ ਵਿਗੜਿਆ ਕੰਮ। ਜੀ ਸੋ ਇਹ ਜਿਹੜੀਆਂ 9 ਸਟੇਟਾਂ ਦੇ ਵਿੱਚ ਫੈਲ ਰਿਹਾ, ਇਹ ਵੀ ਉੱਥੇ ਵੀ ਇਮੀਗ੍ਰੈਂਟ ਨੇ, ਮੈਕਸੀਕਨ ਜਿੰਨੇ ਇੱਥੇ ਨੇ? Yes, in fact, it's not only ਜਿਹੜੇ ਇਕੱਲੇ ਮੈਕਸੀਕਨ ਔਰ ਹਿਸਪੈਨਿਕ ਇਮੀਗ੍ਰੈਂਟ ਜਿੱਦਾਂ ਅਸੀਂ ਕਹਿ ਦਿੰਦੇ ਹਿਸਪੈਨਿਕ ਹੁੰਦੇ ਆ, ਈਵਨ ਗੁਆਟੇਮਾਲਾ, ਐਲ ਸੈਲਵਾਡੋਰ, ਹੋਰ ਸਾਊਥ ਅਮਰੀਕਨ ਕੰਟਰੀਜ਼, ਪਰ ਜ਼ਿਆਦਾ ਜਿੱਦਾਂ ਮੈਕਸੀਕਨ ਹੈਰੀਟੇਜ ਵਾਲੇ ਕਾਫੀ ਗਰਮ ਹੋਏ ਉੱਥੇ ਲਾਸ ਐਂਜਲਸ। ਆਈ ਮੀਨ ਹਿਸਟਰੀ ਦੇ ਵਿੱਚ ਦੇਖੋ 1850s 1840s ਦੇ ਵਿੱਚ ਇਹ ਜਿਹੜਾ ਹਿੱਸਾ ਸੀ ਕੈਲੀਫੋਰਨੀਆ ਐਕਚੁਅਲੀ ਇਹ ਮੈਕਸੀਕੋ ਦਾ, ਈਵਨ ਆਲ ਦ ਵੇ ਅਪ ਟੂ ਓਰੇਗਨ। ਸੋ ਉਸ ਕਰਕੇ ਈਵਨ ਹਿਸਟੋਰੀਕਲ ਹੈਗੇ, ਈਵਨ ਜਿਹੜੇ ਪ੍ਰੋਟੈਸਟਰ ਕਹਿੰਦੇ ਇਹ ਤਾਂ ਸਾਡਾ ਹੀ ਹੈ ਪਹਿਲਾਂ 100 ਸਾਲ ਪਹਿਲਾਂ ਪਿਆ, 150 ਸਾਲ ਪਹਿਲਾਂ ਨੈਕਸਟ ਕੀਤਾ ਉਹਨਾਂ ਨੇ। ਹਾਂਜੀ, ਸੋ ਦੇਰਸ ਹਿਸਟੋਰੀਕਲ ਆਰਗੂਮੈਂਟਸ ਗੋਇੰਗ ਔਨ ਬੈਕ ਐਂਡ ਫੋਰਥ, ਈਵਨ ਇਹਦੇ ਬਾਰੇ ਵੀ ਗੱਲਾਂ ਹੋਣ ਲੱਗ ਪਈਆਂ। ਬਟ ਦਿਸ ਇਜ਼ ਨਾਟ ਐਨ ਇਸ਼ੂ ਜਿੱਥੇ ਉਹ ਕਹਿ ਰਹੇ ਕਿ ਅਸੀਂ ਕੁਛ ਅਲੱਗ ਕਰਨਾ ਵਟਐਵਰ।
But ਗੱਲਾਂ ਦੋ ਤਿੰਨ ਆ ਪਹਿਲੀ ਗੱਲ ਤਾਂ ਟਰੰਪ ਕਲੀਅਰਲੀ ਫਲਾਊਟ ਕਰ ਰਿਹਾ ਪਰਵਾਹ ਨਹੀਂ ਕਰ ਰਿਹਾ ਜਿਹੜਾ ਕਾਨੂੰਨ ਆ ਐਂਡ ਕਾਨੂੰਨ ਇਹ ਆ ਕਿ ਜਿਹੜਾ ਨੈਸ਼ਨਲ ਗਾਰਡ ਆ ਉਹ ਹੁੰਦੇ ਇੱਕ ਸੂਬਿਆਂ ਦੇ ਹੁੰਦੇ ਇੱਕ ਫੈਡਰਲ DC ਦੇ ਵਿੱਚ ਬਿਕਾਜ਼ ਆਫ ਡਿਸਟ੍ਰਿਕਟ ਆਫ ਕੋਲੰਬੀਆ ਪਰ ਮੇਨਲੀ ਜਿਹੜੇ ਨੈਸ਼ਨਲ ਗਾਰਡ ਹੁੰਦੇ ਆ ਸਟੇਟ ਕੰਟਰੋਲ ਦੇ ਵਿੱਚ ਹੁੰਦੇ ਸੂਬਿਆਂ ਦੇ ਕੰਟਰੋਲ ਦੇ ਵਿੱਚ ਲਾ ਲਓ ਜਿੱਦਾਂ ਸਪੋਜ਼ ਕਰੋ ਕੋਈ BSF ਹੋਵੇ ਚਲੋ ਉਹ ਤਾਂ ਬਾਰਡਰ 'ਤੇ ਹੋ ਗਿਆ but ਜੇ ਪੰਜਾਬ ਪੁਲਿਸ ਹੋਵੇ ਇਟਸ ਨਾਟ ਅੰਡਰ ਦੀ ਅਥਾਰਟੀ ਆਫ ਦੀ ਸੈਂਟਰਲ ਗਵਰਨਮੈਂਟ ਐਂਡ ਜਿਹੜੀ ਮਿਲੀਟਰੀ ਇੰਡੀਆ ਦੀ ਇਟਸ ਨਾਟ ਅੰਡਰ ਦੀ ਅਥਾਰਟੀ ਆਫ ਦਾ ਪੰਜਾਬ ਗਵਰਨਮੈਂਟ ਉਹ ਵੀ ਸੈਪਰੇਸ਼ਨ ਆਫ ਪਾਵਰਸ ਹੁੰਦੇ ਹਾਂਜੀ ਐਂਡ ਇਹ ਜਿਹੜਾ ਇੱਕ ਲਾਅ ਸੀ ਉਹਨੂੰ ਪਾਸੀ ਕਾਮਿਟਸ ਐਕਟ ਕਹਿੰਦੇ ਆ ਇਹ 1878 ਦੇ ਵਿੱਚ ਕਾਨੂੰਨ ਲਾਗੂ ਹੋਇਆ ਸੀ ਜਿੱਥੇ ਉਹਨਾਂ ਨੇ ਕਲੀਅਰਲੀ ਕਾਂਗਰਸ ਨੇ ਕਿਹਾ ਸੀ ਕਿ ਜਿਹੜੀ ਫੈਡਰਲ ਗਵਰਨਮੈਂਟ ਆ ਉਹ ਕਦੇ ਆਪਣੀ ਮਿਲੀਟਰੀ ਕਿਤੇ ਸੂਬੇ ਦੇ ਵਿੱਚ ਨਹੀਂ ਭੇਜ ਸਕਦੇ ਡੋਮੈਸਟਿਕ ਗਾਰਡਨ ਦੇ ਵਿੱਚ ਜਿਹੜਾ ਲਾਅ ਇਨਫੋਰਸਮੈਂਟ ਆ ਉਹ ਕਿਉਂ ਕੀਤਾ ਸੀ ਐਕਚੁਅਲੀ ਵੈਰੀ ਇੰਟਰਸਟਿੰਗ ਕਰਕੇ ਉਸ ਟਾਈਮ ਸਿਵਲ ਵਾਰ ਖਤਮ ਹੋ ਗਿਆ ਸੀ ਅਮਰੀਕਾ ਦੇ ਵਿੱਚ ਐਂਡ 1860s ਵਿੱਚ ਕਾਫੀ ਜਿੱਦਾਂ ਡੈਮੇਜ ਹੋਇਆ ਇੰਟਰਨਲੀ ਐਂਡ ਬਹੁਤ ਲੰਮੀ ਲੜਾਈ ਹੋਈ ਸੀ ਬ੍ਰਦਰ ਫਾਈਟਿੰਗ ਬ੍ਰਦਰ ਇਨ ਦ ਯੂਨਾਈਟਿਡ ਸਟੇਟਸ ਉਸ ਟਾਈਮ ਜਦੋਂ ਸਲੇਵਰੀ ਅਬੋਲਿਸ਼ ਹੋ ਗਈ ਜਿਹੜੇ ਸਦਰਨ ਸਟੇਟਸ ਸੀ ਉਹ ਜਿਹੜੇ ਪ੍ਰੋ ਸਲੇਵਰੀ ਵਾਲੇ ਫੇਡ ਆਊਟ ਕਰੇ ਉਹ ਜਿਮ ਕ੍ਰੋਜ਼ ਲਾਜ਼ ਕਹਿੰਦੇ ਸੀ ਕਿ ਚਲੋ ਸਲੇਵਰੀ ਤਾਂ ਖਤਮ ਹੋ ਗਈ ਵੀ ਫਿਰ ਵੀ ਅਸੀਂ ਕਾਲੇ ਨੂੰ ਦਬਾ ਕੇ ਰੱਖੀਏ ਐਂਡ ਜਿਹੜੀ ਫੈਡਰਲ ਗਵਰਨਮੈਂਟ ਸੀ ਉਹ ਹੌਲੀ ਹੌਲੀ ਪਿੱਛੇ ਨੂੰ ਹਟ ਗਏ ਕਿ ਅਸੀਂ ਬਥੇਰੀ ਹੁਣ ਜੰਗ ਕਰ ਲਈ ਵੀ ਡੋਂਟ ਹੈਵ ਦ ਪਾਵਰ ਵੀ ਡੋਂਟ ਹੈਵ ਦੀ ਐਨਰਜੀ ਨਾਓ ਐਂਡ ਉਹਨਾਂ ਦਾ ਐਕਸਪੈਂਸ਼ਨ ਹੋਣ ਲੱਗ ਪਿਆ ਵੈਸਟ ਵੱਲ ਸੋ ਜਿਹੜੇ ਸਦਰਨ ਸਟੇਟਸ ਆ ਉਹਨਾਂ ਨੇ ਫਿਰ ਕਾਂਗਰਸ ਦੇ ਵਿੱਚ ਲਾਅ ਪਾਸ ਕਰਾਤਾ ਕਿ ਜਿਹੜੇ ਇੱਥੇ ਫੈਡਰਲ ਗਵਰਨਮੈਂਟ ਕਦੇ ਮਿਲੀਟਰੀ ਨਹੀਂ ਭੇਜ ਸਕਦੀ ਫॉर ਸਿਵਲ ਡੋਮੈਸਟਿਕ ਮੈਟਰਸ ਐਂਡ ਇਹ ਉਦੋਂ ਹੀ ਲਾਗੂ ਹੋਇਆ ਫਰਸਟ ਟਾਈਮ ਦ ਮਿਲੀਟਰੀ ਵਾਸ ਸੈਂਟ ਇਨ ਇਜ਼ 1965 ਦੇ ਵਿੱਚ ਪ੍ਰੈਜ਼ੀਡੈਂਟ ਲਿੰਡਨ ਜੌਨਸਨ ਨੇ ਕਾਨੂੰਨ ਪਾਸ ਕਰਤਾ ਸੀ ਸਿਵਲ ਰਾਈਟਸ ਐਕਟ ਕਰਕੇ ਕਾਲੇ ਬੱਚਿਆਂ ਨੂੰ ਜਾਣ ਨਹੀਂ ਦਿੰਦੇ ਸੀ ਗੋੜੀ ਸਕੂਲਾਂ ਦੇ ਵਿੱਚ ਯੂਨੀਵਰਸਿਟੀਜ਼ ਐਂਡ ਈਵਨ ਐਲੀਮੈਂਟਰੀ ਸਕੂਲਸ in Birmingham, Alabama. So ਉਸ ਦਰਮਿਆਨ ਫਿਰ ਇਹਨਾਂ ਨੇ ਨੈਸ਼ਨਲ ਗਾਰਡ ਈਵਨ ਮਿਲੀਟਰੀ ਵੀ ਭੇਜੀ ਸੀ ਬਟ ਦੈਟ ਵਾਜ਼ ਵਿਦ ਦ ਕੰਸੈਂਟ ਆਫ ਕਾਂਗਰਸ ਇਹਨਾਂ ਨੇ ਪਾਸ ਕੀਤਾ ਸੀ ਲਾਅ 1865 ਬਿਨਾਂ ਕੰਸੈਂਟ ਤੋਂ ਭੇਜੀ ਹਾਂ ਇੱਕ ਹੋਰ ਵੀ ਗੱਲ ਹੈ 1992 ਦੇ ਵਿੱਚ ਲਾਸ ਐਂਜਲਸ ਦੇ ਵਿੱਚ ਰਾਈਟਸ ਹੋਏ ਸੀ ਉਦੋਂ ਰੌਡਨੀ ਕਿੰਗ ਸੀ ਇੱਕ ਕਾਲਾ ਬੰਦੇ ਨੂੰ ਬਹੁਤ ਬੜੀ ਤਰ੍ਹਾਂ ਕੁੱਟਿਆ ਉਹਨੂੰ ਪੁਲਿਸ ਆਫਿਸਰ ਵੀਡੀਓ ਤੇ ਆ ਗਈ ਸੀ ਉਸ ਟਾਈਮ ਦਿਸ ਇਜ਼ ਬਿਫੋਰ ਸੈਲ ਫੋਨਸ ਐਂਡ ਆਲ ਦਿਸ ਇੰਸਟਾਗ੍ਰਾਮ ਐਂਡ ਐਵਰੀਥਿੰਗ ਸੋ ਉਸ ਦਰਮਿਆਨ ਉਹਨਾਂ ਨੇ 10 ਦਿਨ ਲਗਾਤਾਰ ਰਾਈਡ ਚੱਲੇ ਕੰਟਰੋਲ ਨਹੀਂ ਹੋ ਰਿਹਾ ਸੀ ਤਾਂ ਫਿਰ ਨੈਸ਼ਨਲ ਗਾਰਡ ਉਹਨਾਂ ਨੇ ਐਟ ਦ ਰਿਕੁਐਸਟ ਉਹਨੇ ਕਿਹਾ ਸੀ George H.W. Bush ਪ੍ਰੈਜ਼ੀਡੈਂਟ ਸੀ ਗਵਰਨਰ ਪੀਟ ਵਿਲਸਨ ਸੀ ਮੇਅਰ ਬ੍ਰੈਡਲੀ ਸੀ ਉਹ ਰਲ ਕੇ ਕਹਿੰਦੇ ਕਿ ਦੇਖੋ ਹੁਣ ਸਾਡਾ ਤੀਜੇ ਦਿਨ ਹੋ ਗਏ ਸਾਡੇ ਤੋਂ ਕੰਟਰੋਲ ਨਹੀਂ ਹੋਣਾ ਕੰਮ ਤਾਂ ਉਸ ਦਰਮਿਆਨ 12,000 ਅਰੈਸਟ ਹੋਏ ਸੀ ਤਾਂ ਫਿਰ ਕਾਮ ਡਾਊਨ ਹੋਇਆ ਸੀ ਸਿਚੁਏਸ਼ਨ ਰਾਈਟ ਨਾਓ ਐਕਚੁਅਲੀ ਇਨ ਲਾਸ ਐਂਜਲਸ ਇਟਸ ਓਨਲੀ ਅ ਕਪਲ ਹੰਡਰਡ ਅਰੈਸਟਸ ਪ੍ਰੋਟੈਸਟ ਤਾਂ ਬਹੁਤ ਹੋ ਰਹੇ ਆ ਅਰੈਸਟ ਥੋੜ੍ਹੇ ਹੋ ਰਹੇ ਆ ਪਰ ਫਿਰ ਵੀ ਟਰੰਪ ਨੇ ਇੱਕ ਬਹੁਤ ਨਿੱਕਾ ਜਿਹਾ ਜਿਹਦਾ ਟਾਈਟਲ ਲੱਭਿਆ ਇਟਸ ਅ US code and the numbers are all I mean listeners don't really need to know ਮੈਂ ਤੁਹਾਨੂੰ ਦੱਸ ਦੂੰਗਾ ਬਾਅਦ but even ਉਸ law ਦੇ ਵਿੱਚ ਉਹਨਾਂ ਨੇ ਲਿਖਿਆ ਆ ਕਿ it has to be ਜੇ ਸੂਬੇ ਦੇ ਜਿਹੜਾ ਸਟੇਟ ਦਾ ਜਿਹੜਾ ਗਵਰਨਰ ਰਿਕੁਐਸਟ ਕਰੇ ਤਾਂ ਹੀ ਅਸੀਂ ਭੇਜ ਸਕਦੇ ਹਾਂ ਪਰ ਉਹ ਟਰੰਪ ਕਹਿ ਰਿਹਾ ਨਹੀਂ ਅਸੀਂ ਇਹ ਨਹੀਂ ਭੇਜਿਆ ਲਾਅ ਇਨਫੋਰਸਮੈਂਟ ਲਈ ਅਸੀਂ ਤਾਂ ਸਿਰਫ ਭੇਜਿਆ ਆਪਣੀ ਬਿਲਡਿੰਗਸ ਨੂੰ ਪ੍ਰੋਟੈਕਟ ਕਰਨ ਜਿਹੜੀ ਫੈਡਰਲ ਇਮੀਗ੍ਰੇਸ਼ਨ ਦੀ ਬਿਲਡਿੰਗਸ ਅਸੀਂ ਜੀ ਫੈਡਰਲ ਇਮੀਗ੍ਰੇਸ਼ਨ ਡਿਪਾਰਟਮੈਂਟ ਜਸਟਿਸ ਬਿਲਡਿੰਗਸ ਨੂੰ ਪ੍ਰੋਟੈਕਟ ਕਰੂੰਗੇ ਦੈਟਸ ਆਲ ਵੀਰ ਗੋਇੰਗ ਟੂ ਡੂ ਬਟ ਉਹ ਦੇਖੋਗੇ ਆਬਵੀਅਸਲੀ ਜੇ ਉੱਥੇ ਖੜੇ ਆ ਮੋਰੇ ਕੋਈ ਪ੍ਰੋਟੈਸਟਰ ਆਉਂਦਾ ਤਾਂ ਕੋਈ ਚੀਜ਼ ਸਿੱਟਦੇ ਆ ਵਟਐਵਰ ਕੋਈ ਆਰਡਰਸ ਆਉਂਦੇ ਗਲਤ ਇਹ ਬਹੁਤ ਛੇਤੀ ਫੈਲ ਹੋ ਸਕਦੀ ਗੱਲ ਸੋ ਇਟਸ ਆਲਵੇਜ਼ ਵੈਰੀ ਡੇਂਜਰਸ ਇਨ ਦਿਸ ਸਿਚੁਏਸ਼ਨ ਪਰ ਕੰਗ ਸਾਹਿਬ ਜਿਹੜੀ ਗੱਲ ਸਾਡੇ ਸਰੋਤਿਆਂ ਨੂੰ ਸਮਝਣਾ ਚਾਹੁੰਦੇ ਨੇ ਉਹ ਇਹ ਆ ਵੀ ਕਿਉਂ ਇਹ ਮੁਜ਼ਾਹਰੇ ਹੋ ਰਹੇ ਨੇ ਅਸਲੀ ਕਾਰਨ ਕੀ ਆ ਉਹ ਇਮੀਗ੍ਰੈਂਟਸ ਨੂੰ ਫੜ ਰਹੇ ਨੇ ਜਿਹੜੇ ਗ੍ਰੀਨ ਕਾਰਡ ਵਾਲੇ ਨੇ ਇਲੀਗਲਸ ਨੂੰ ਫੜ ਰਹੇ ਨੇ ਜਾਂ ਦੋਨਾਂ ਨੂੰ ਫੜ ਰਹੇ ਨੇ ਮੈਂ ਤਾਂ ਸੁਣਿਆ ਵੀ ਉਹ ਕੰਮਾਂ ਤੋਂ ਮਾਪਿਆਂ ਨੂੰ ਚੱਕੀ ਜਾਂਦੇ ਆ ਅਤੇ ਬੱਚਿਆਂ ਨੂੰ ਸਕੂਲਾਂ 'ਚੋਂ ਚੱਕੀ ਜਾਂਦੇ ਆ ਉਹ ਅੱਡ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਹੋਇਆ ਅਤੇ ਐਲ ਸੈਲਵਾਡੋਰ ਭੇਜਣਾ ਉਹਨਾਂ ਨੇ ਹਾਂ ਦੇਖੋ ਇਹ ਕੇਸ ਸਪੈਸੀਫਿਕ ਜ਼ਰੂਰ ਇੱਦਾਂ ਦੇ ਘਟਨੇ ਹੋ ਰਹੇ ਆ ਐਂਡ ਇਹ ਬੱਚੇ ਜਿਹੜੇ ਮੁੱਦਾ ਕੀ ਆ ਐਂਡ ਮੈਂ ਤੁਹਾਨੂੰ ਦੱਸ ਦਿੰਦਾ ਇਹਦੇ 'ਚ ਐਕਚੁਅਲੀ ਇੰਟਰਨਲੀ ਇਟਸ ਅ ਪੋਲੀਟੀਕਲ ਗੇਮ ਐਂਡ ਜਿਹੜੇ ਇਮੀਗ੍ਰੈਂਟ ਉਹ ਬਣ ਗਏ ਖਿਲੌਣੇ ਲਾਈਕ ਦੇਰ ਆਲਵੇਜ਼ ਆਰ ਆਈ ਮੀਨ ਈਵਨ ਇਨ ਕੈਨੇਡਾ ਨਾਟ ਟੂ ਦਿਸ ਲੈਵਲ ਜਿਹੜਾ ਗਵਰਨਰ ਗੈਵਨ ਨਿਊਸਮ ਆ ਉਹਦੇ ਆਈਜ਼ ਹੈਗੇ ਔਨ ਦ ਪ੍ਰਾਈਜ਼ ਪ੍ਰੈਜ਼ੀਡੈਂਸੀ ਦਾ ਇਨ ਅ ਫਿਊ ਈਅਰਸ ਟਰੰਪ ਨੂੰ ਦੀ ਦਾ ਖਤਰਾ ਸਾਡੀ ਰਿਪਬਲਿਕਨ ਪਾਰਟੀ ਨੂੰ ਉਹ ਚਾਹੁੰਦਾ ਨੇ ਕਿ ਗੈਵਨ ਨਿਊਸਮ ਆਵੇ ਸੋ ਇਟਸ ਅ ਕੰਟੈਸਟ ਬਿਟਵੀਨ ਫਿਊਚਰ ਪ੍ਰੈਜ਼ੀਡੈਂਟ ਔਰ ਪੋਟੈਂਸ਼ੀਅਲ ਪ੍ਰੈਜ਼ੀਡੈਂਟ ਜਿਹੜਾ ਹੁਣ ਦਾ ਪ੍ਰੈਜ਼ੀਡੈਂਟ ਆ ਐਂਡ ਜਿਹੜੇ ਇਮੀਗ੍ਰੈਂਟ ਆ ਐਂਡ ਜਦੋਂ ਅਸੀਂ ਇਮੀਗ੍ਰੈਂਟ ਲਫ਼ਜ਼ ਵਰਤਦੇ ਹਾਂ ਯੂਨਾਈਟਿਡ ਸਟੇਟਸ ਉਹ ਅਨਡਾਕੂਮੈਂਟ ਇਮੀਗ੍ਰੈਂਟਸ ਵੀ ਕਹਿ ਦਿੰਦੇ ਆ ਮਾਈਗ੍ਰੈਂਟਸ ਬਟ ਬੇਸਿਕਲੀ ਜਿਹੜੇ ਅਸੀਂ ਇੱਥੇ ਇਲੀਗਲ ਕਹਿ ਦਿੰਦੇ ਜਾਂ ਵਗੈਰ ਸਟੇਟਸ ਤੋਂ ਆ ਉਹ ਉੱਥੇ ਇਮੀਗ੍ਰੈਂਟ ਵੀ ਵਿੱਚ ਹੀ ਗਿਣੀ ਜਾਂਦੇ ਆ
Los Angeles County is about 11 million people. ਜਿਹਦੇ ਵਿੱਚੋਂ 1/3 of the population carry quote immigrant end quote. ਉਹਦੇ ਵਿੱਚੋਂ maybe half ਜਿਹੜੇ illegal ਆ. ਇਲੀਗਲ ਤੋਂ ਭਾਵ ਜਿਹਨਾਂ ਕੋਲ ਕੋਈ ਪੇਪਰ ਹੈ ਹੀ ਨਹੀਂ. ਸੋ ਲਾ ਲਓ ਕਿ ਮਿਲੀਅਨ ਜਾਂ 1.5 ਮਿਲੀਅਨ ਬੰਦਾ ਉੱਥੇ ਲਾਸ ਐਂਜਲਸ ਵਿੱਚ. ਹਾਂ, ਪਰ ਟਰੰਪ ਨੇ ਪਹਿਲਾਂ ਇਲੈਕਸ਼ਨ ਵੇਲੇ ਵੀ ਕਿਹਾ ਸੀ ਮੈਂ ਇਹ ਕੱਢਣੇ ਆ. ਜ਼ਰੂਰ ਕਿ ਉਹਨੇ ਕਿਹਾ ਸੀ, ਪਰ ਉਸ ਇਲਾਕੇ ਦੇ ਤਾਂ ਵੋਟਰ ਨੇ ਤਾਂ ਪਾਈ ਨਹੀਂ. ਸੋ ਇਟਸ ਅ ਕੌਨਫਲਿਕਟ. ਦੇਖੋ ਇਹ ਨੈਸ਼ਨਲ ਯੂਨਿਟੀ ਦਾ ਤਾਂ ਮਸਲਾ ਤਾਂ ਉੱਠ ਖੜੂਗਾ ਇਨ ਅਮਰੀਕਾ. I think short term ਸ਼ਾਇਦ ਟਰੰਪ ਜਿੱਤੂਗਾ, but long term damage ਜ਼ਰੂਰ ਹੋਣਾ ਉਸ ਸਰਕਾਰ ਨੂੰ, because ਉਹ ਫਿਰ ਵੀ ਸੂਬੇ ਦਾ ਔਰ ਸਟੇਟ ਦਾ ਜਿਹੜਾ ਅਥਾਰਟੀ ਨੂੰ ਉਹ ਖੋ ਨਹੀਂ ਸਕਦਾ. ਕਾਂਗਰਸ ਜ਼ਰੂਰ ਕਹਿ ਸਕਦੀ ਹੈ ਅਸੀਂ ਲਾਅ ਪਾਸ ਕਰੂੰਗੇ. ਜਿਹੜੇ ਸੈਨੇਟਰਸ ਆ ਉਹ ਪਿੱਟੂ ਜਿਹੇ ਬਣੇ ਆ ਹੁਣ ਟਰੰਪ ਦੇ, ਉਹ ਸੁੱਤੇ ਪਏ ਆ, ਸਮਰ ਟਾਈਮ ਆ ਰਹੇ ਆ, ਉਹ ਕਹਿੰਦੇ ਕਰੀ ਜਾਣ ਦੋ, ਸਾਨੂੰ ਕੀ ਫਰਕ ਆ. ਐਕਚੁਅਲੀ ਇਹ ਕਾਫੀ ਜਿੱਦਾਂ ਸ਼ਰਮ ਵਾਲੀ ਗੱਲ ਹੈ ਉਹਨਾਂ ਨੂੰ, ਸੈਨੇਟਰਸ ਨੂੰ. They should be standing up to the emperor. ਤੁਸੀਂ ਪੁਰਾਣੀ ਮੂਵੀਆਂ ਦੇਖ ਲਓ, right? It's the same situation. Yeah. ਸੋ ਇਸ ਕਰਕੇ ਉਹ ਛਾਪੇ ਮਾਰ ਰਹੇ ਆ ਕਿ ਉਹਨਾਂ ਨੂੰ ਫੜਨਾ ਚਾਹੁੰਦੇ ਆ ਜਿਹੜੇ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ. ਮਿਲੀਅਨ ਦੇ ਕਰੀਬ ਲੋਕ ਆ ਅਤੇ ਉਹ ਰਹਿ ਰਹੇ ਇੱਥੇ ਕਾਫੀ ਦੇਰ ਤੋਂ. ਉਹਨਾਂ ਦੇ ਬੱਚੇ ਵੀ ਆ ਇੱਥੇ. ਹਾਂਜੀ. ਸੋ ਉਹਨਾਂ ਦੇ ਵਿੱਚ ਗ੍ਰੀਨ ਕਾਰਡ ਵਾਲੇ ਵੀ ਆ. ਗ੍ਰੀਨ ਕਾਰਡ ਵਾਲੇ ਵੀ ਹੈ. ਐਂਡ ਈਵਨ ਜੇ ਕੋਈ ਗ੍ਰੀਨ ਕਾਰਡ ਵਾਲਾ ਅਪੋਜ਼ ਕਰੇ ਆਈਸ ਨੂੰ, ਉਹ ਕਹਿੰਦੇ ਨੇ ਇਹ ਫੈਲਨੀ ਕ੍ਰਾਈਮ ਆ. ਐਂਡ ਜੇ ਫੈਲਨੀ ਤੂੰ ਚਾਰਜ ਹੋ ਗਿਆ, ਤੇਰੇ ਕੋਲ ਗ੍ਰੀਨ ਕਾਰਡ ਆ, ਤੈਨੂੰ ਵੀ ਨਾਲ ਹੀ ਚਾੜ ਦੇਣਾ. ਸੋ ਸਪੋਜ਼ ਕਰੋ ਫੈਮਿਲੀ ਮੈਂਬਰਸ ਆ, ਇੱਥੇ ਹੁਣ ਕੈਨੇਡਾ ਦੇ ਵਿੱਚ ਜੇ ਕੋਈ ਬੰਦਾ ਆਵੇ ਵਿਆਹ ਕਰੇ ਟੂ ਅ ਕੈਨੇਡੀਅਨ, ਬੱਚੇ ਵੀ ਹੋ ਜਾਣ, ਬੱਚੇ ਓਬਵੀਅਸਲੀ ਆਰ ਕੈਨੇਡੀਅਨ ਸਿਟੀਜ਼ਨਸ, ਐਂਡ ਜੇ ਐਪਲੀਕੇਸ਼ਨ ਚੱਲਦੀ ਆ ਐਂਡ ਸਪੋਜ਼ ਕਰੋ ਗ੍ਰੀਨ ਕਾਰਡ ਮਿਲ ਜਾਵੇ, ਉਹਦਾ ਕੋਈ ਭਰਾ ਆਵੇ, ਹੀਜ਼ ਗਾਟ ਅ ਵਿਜ਼ਟਰ ਸਟੇਟਸ ਐਕਸਪਾਇਰ ਹੋ ਜਾਵੇ, ਉਹ ਇਮੀਗ੍ਰੇਸ਼ਨ ਵਾਲਿਆਂ ਨਾਲ ਗੱਲਬਾਤ ਕਰੇ ਕਿ ਦੇਖੋ ਮੇਰਾ ਵੀਰ ਤਾਂ ਹੈ ਨਹੀਂ ਇੱਥੇ, ਉਹਨੂੰ ਵੀ ਚੱਕ ਕੇ ਮਾਰ ਸਕਦੇ. ਕਹਿੰਦੇ ਤੁਸੀਂ ਸਾਨੂੰ ਅਪੋਜ਼ ਕੀਤਾ ਸੀ ਸਾਡੇ ਇਨਫੋਰਸਮੈਂਟ ਐਕਸ਼ਨਸ ਨੂੰ. ਸੋ ਜਿਵੇਂ ਇੱਥੇ PR ਕਾਰਡ ਆ, ਉੱਥੇ ਗ੍ਰੀਨ ਕਾਰਡ ਆ. ਦੈਟਸ ਰਾਈਟ. ਸੋ ਉਹ ਕਾਰਡ ਵਾਲੇ ਵੀ ਚੱਕ ਕੇ ਭੇਜ ਰਹੇ. ਜੇ ਕੋਈ ਕਿਤੇ ਵੀ ਇਲਜ਼ਾਮ ਲੱਗੇ ਜਾਂ ਉਹ ਕਹਿਣ ਕਿ ਤੁਸੀਂ ਪੀਸਫੁਲ ਪ੍ਰੋਟੈਸਟ ਨਹੀਂ ਕੀਤਾ, ਜਾਂ ਤੁਸੀਂ ਸਾਡੀ ਇੰਟਰਵਿਊ ਕੀਤਾ, ਮੋੜੇ ਆਏ ਆ ਤੁਸੀਂ ਕਿਸੇ ਪਾਸੇ, ਜਾਂ ਤੁਸੀਂ ਨਾਕਾ ਲਾ ਲਿਆ, ਜਾਂ ਤੁਸੀਂ ਮੋਰਚਾ ਲਾਇਆ, anything, they're casting it very broadly. ਕਹਿੰਦੇ ਇਹ ਇੰਟਰਫੇਅਰ ਹੋ ਰਿਹਾ ਸਾਡੇ ਆਈਸ ਆਪਰੇਸ਼ਨਸ ਨਾਲ. ਜਿਹੜੀ 200 ਬੰਦੇ ਹਾਲੇ ਤੱਕ ਗ੍ਰਿਫਤਾਰ ਹੋਏ. 200 ਦੇ within United States ਗ੍ਰਿਫਤਾਰੀ ਜਿਹੜੀ ਚਾਰਜਸ ਹੋਏ ਆ, and arrest and charges, ਜਿਹੜੀ preventative detention ਹੁੰਦੀ. ਹੁਣ ਅੱਜ CNN ਨਿਊਜ਼ ਕਰੂ ਸੀ ਐਂਡ ਉਹਨਾਂ ਨੇ ਡਿਟੇਨ ਕਰਤਾ. ਡਿਟੇਨ ਜਿੱਦਾਂ ਹਿਰਾਸਤ 'ਚ ਰੱਖ ਲਿਆ ਥੋੜ੍ਹੀ ਦੇਰ ਲਈ, ਤਾਂ ਫਿਰ 2 ਬਲਾਕ ਜਾ ਕੇ ਛੱਡ ਦਿੰਦੇ ਆ. ਸੋ they're detaining but not arresting. ਦਾ ਮਤਲਬ ਕਿ ਅੰਦਰ ਹੀ ਕਰ ਦਿਓ ਥਾਣੇ ਦੇ ਵਿੱਚ, because they don't want to fill up the jails. ਫਿਰ ਤਾਂ ਉਹੀ ਫਿਰ ਇੱਕ ਕਿਸਮ ਦਾ ਟਾਰਗੇਟ ਬਣ ਜਾਣਾ. ਪਰ ਹੌਲੀ ਹੌਲੀ ਪਿੱਛੇ ਨੂੰ ਸਿੱਟੀ ਜਾਂਦੇ ਆ ਐਂਡ ਲੋਕਾਂ ਨੂੰ ਪੀਸਫੁਲ ਪ੍ਰੋਟੈਸਟ ਐਕਚੁਅਲੀ ਕਈ ਨੇ ਕੀਤਾ, ਪਰ ਉਹ ਵੀ ਇੰਟਰਫੇਅਰ ਹੋ ਰਹੇ ਆ. ਆਈਸ ਕੀ ਆ? It's immigration, customs and enforcement, ਜਿਹੜੇ ਉੱਥੇ ਅਮਰੀਕਾ ਦੇ ਵਿੱਚ ਆ. ਐਂਡ ਉਹ ਬੇਸਿਕਲੀ ਇਹ ਇਨਫੋਰਸਮੈਂਟ ਆਰਮ ਆ, ਜਿੱਦਾਂ ਹੁਣ CBSA ਇੱਥੇ ਆ. That's the same thing. ਸੋ ਹੁਣ ਜਿਹੜੇ ਨੈਸ਼ਨਲ ਗਾਰਡ ਅਤੇ ਮਰੀਨਸ ਭੇਜ ਦਿੱਤੇ ਆ, ਮਰੀਨ ਭੇਜਣਾ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਸਟੈਪ ਆ. It is a giant step. ਦੇਖੋ ਜੀ, ਇਹ ਇੰਡੀਆ ਲਾ ਲਓ, ਤੁਸੀਂ ਹੁਣ ਦੇਖੋ ਸਾਡੇ ਸਰੋਤੇ ਜਾਂਦੇ ਹੀ ਆ ਅਮਰੀਕਾ 'ਚ, ਕੈਂਪ ਪੈਂਡਲਟਨ, ਫੋਰਟ ਬ੍ਰੈਗ, ਤੁਸੀਂ ਇੱਥੇ ਸਿਆਟਲ ਜਾ ਕੇ ਦੇਖੋ, ਮਿਲੀਟਰੀ ਬੇਸਿਸ ਬਣੇ ਆ, ਏਅਰਫੋਰਸ ਬੇਸਿਸ ਬਣੇ, ਬਟ ਬੈਠੇ ਉੱਥੇ ਫੌਜੀ ਆਪਣੇ ਬੇਸਿਸ ਬੈਠੇ ਆ. They're not running around patrolling the streets. ਉਹ ਇੱਦਾਂ ਨਹੀਂ ਕਿ ਉੱਥੇ ਨਾਕੇ ਲਾ ਕੇ ਤਾਂ ਚੈੱਕ ਪੁਆਇੰਟ ਕਰਨ ਲੱਗ ਪਓ ਜਿੱਦਾਂ ਕੋਈ ਮਿਲੀਟਰੀ ਰੂਲ ਹੋਵੇ ਕਿਤੇ ਵੀ. ਸੋ ਇਹ ਡੇਂਜਰਸ ਸਿਚੁਏਸ਼ਨ ਕਰਕੇ ਜੇ ਜ਼ਿਆਦਾ ਵੱਧ ਗਿਆ ਤਾਂ ਫਿਰ ਉਹਨੇ ਨੈਸ਼ਨਲ ਗਾਰਡ ਨੇ ਕਹਿਣਾ ਸਭ ਤੋਂ ਸਾਹਮਣੇ ਹੋਣਾ, ਜਾਂ ਕੋਈ ਗਰਮ ਮਿਲੀਟਰੀ ਵਾਲੇ ਨੇ ਆ ਜਾਣਾ. ਐਨੀ ਟਾਈਮ ਜਦੋਂ ਮਿਲੀਟਰੀ ਡਿਪਲੋਏ ਹੁੰਦੀ ਡੋਮੈਸਟਿਕਲੀ, ਹਮੇਸ਼ਾ ਲੌਂਗ ਟਰਮ ਕੌਨਸੀਕੁਐਂਸਿਸ ਹੁੰਦੇ. ਦੇਖੋ ਸਾਡੇ ਭਾਈਚਾਰੇ ਦੇ ਵਿੱਚ ਹੋਇਆ ਹੀ ਆ. ਇਟਸ ਜੂਨ ਨਾਓ, ਐਂਡ ਜੂਨ 1984 the military went into Punjab, not only ਆਪਣੇ ਹਰਿਮੰਦਰ ਸਾਹਿਬ but many ਗੁਰਦੁਆras, ਐਂਡ ਉਦੋਂ ਦੇ ਜਿਹੜੇ ਰੈਪਰਕਸ਼ਨਸ ਸਾਡੇ ਸਾਹਮਣੇ ਹੀ ਹਜੇ ਵੀ ਚੱਲੀ ਜਾਂਦੀ ਹੈ. ਉਹ ਵੀ ਪ੍ਰਧਾਨ ਮੰਤਰੀ ਨੇ ਮਿਲੀਟਰੀ ਭੇਜ ਦਿੱਤੀ. ਇੱਥੇ ਵੀ ਪ੍ਰੈਜ਼ੀਡੈਂਟ ਨੇ ਮਿਲੀਟਰੀ ਭੇਜ ਦਿੱਤੀ. ਹੁਣ ਦੈਟਸ ਰਾਈਟ. ਸਟੇਟ ਦੇ ਉੱਤੇ ਮਿਲੀਟਰੀ ਚਾੜਨੀ ਇਹ ਜਿਹੜੀ ਕਨਸਟੀਟਿਊਸ਼ਨ ਦੇ ਮੁਤਾਬਕ ਹੀ ਠੀਕ ਨਹੀਂ. ਬਿਲਕੁਲ ਨਹੀਂ ਠੀਕ. ਐਂਡ ਜਿਹੜਾ ਸੈਨੇਟ ਆ ਉੱਥੇ ਉਹੀ ਪਾਸ ਕਰ ਸਕਦੇ, ਕਾਂਗਰਸ ਜਿਹੜੇ ਪਾਸ ਕਰ ਸਕਦੇ ਸੀ. ਤਾਂ ਫਿਰ ਐਕਸਪ੍ਰੈਸ, ਉਹਨੂੰ ਕਹਿੰਦੇ ਐਕਸਪ੍ਰੈਸ ਕੰਸੈਂਟ, ਐਕਸਪ੍ਰੈਸ ਸਟੈਚੂਟ ਹੋਣਾ ਚਾਹੀਦਾ. ਇਹ ਇੰਸਰੈਕਸ਼ਨ ਐਕਟ ਹੈਗਾ, ਰਿਬੈਲੀਅਨ ਐਕਟ ਹੈਗਾ, ਕਈ ਕਾਨੂੰਨ ਬਣੇ, ਪਰ ਉਹ ਕਹਿੰਦੇ ਆ ਕਿ ਕਾਂਗਰਸ ਜਸ ਸੈਨੇਟ ਪਾਸ ਕਰਨ ਲਾ ਤਾਂ ਫਿਰ ਪ੍ਰੈਜ਼ੀਡੈਂਟ ਨੂੰ ਹੱਕ ਹੋਊਗਾ ਜਾ ਕੇ ਇੱਦਾਂ ਕਰਨਾ, ਪਰ ਉਹ ਹੈ ਨਹੀਂ ਇਸ ਵਕਤ. ਕਾਕਾ ਸਾਹਿਬ, ਅੱਗੇ ਤੁਸੀਂ ਕਈ ਗੱਲਾਂ ਦੱਸੀਆਂ, ਪਹਿਲਾਂ ਪ੍ਰੈਡਿਕਟ ਕੀਤੀਆਂ ਵੀ ਆਹ ਹੋ ਜਾਣਾ, ਹੋ ਸਕਦਾ. ਹੁਣ ਤੁਹਾਡੀ ਕੀ ਕੈਲਕੂਲੇਸ਼ਨ ਹੈ ਇਸ? ਸ਼ੋਰਟ ਟਰਮ ਤਾਂ ਟਰੰਪ ਦੇ ਬੱਲੇ ਕਰੀ ਜਾਣੀ ਕਈ ਮੀਡੀਆ ਵਾਲੇ ਨੇ ਉੱਥੇ, ਐਂਡ ਜਿਹੜੇ ਕਮੈਂਟੇਟਰਸ, ਬਿਕਾਜ਼ ਇਹ ਗੱਲ ਹੌਲੀ ਮਿਟ ਜਾਣੀ. ਬਟ ਇਹ ਜਿਹੜਾ ਫਲੇਮ ਆ ਇਹ ਥੋੜ੍ਹਾ ਜਿਹਾ ਘੱਟ ਜੂਗਾ, ਬਟ ਇਟਸ ਸਟਿਲ ਬਰਨਿੰਗ ਇਨ ਮੈਨੀ ਸਿਟੀਜ਼.
ਐਂਡ ਇਹ ਅਰਬਨ ਐਂਡ ਰੂਰਲ ਡਿਵਾਈਡ ਬਣੀ ਜਾਂਦਾ ਅਮਰੀਕਾ ਦੇ ਵਿੱਚ। ਐਂਡ ਜਿਹੜੇ ਉੱਥੇ ਪੋਲੀਟੀਕਲ ਸਿਸਟਮ ਹੈ, ਜਿੱਥੇ really 7-8 ਸੂਬਿਆਂ ਦੇ ਵਿੱਚ ਜਿਹੜੇ ਇਲੈਕਟਰਲ ਕਾਲਜ ਆ ਉਹਦਾ ਮਸਲਾ ਆ। ਜੇ ਉਸ ਸਟੇਟਸ ਦੇ ਵਿੱਚ ਵਿਸਕੌਨਸਨ ਲਾ ਲਓ, ਆਪਣੀ ਪੈਨਸਿਲਵੇਨੀਆ ਲਾ ਲਓ, ਜੇ ਉੱਥੇ ਇਸ਼ੂ ਉੱਠ ਖੜਿਆ ਦੈਨ ਇਹਨਾਂ ਨੂੰ ਪੋਲੀਟੀਕਲ ਮਸਲਿਆਂ ਦੇ ਉੱਤੇ ਉਹਨਾਂ ਨੂੰ ਕੈਲਕੂਲਸ ਲਾਉਣਾ ਪੈਣਾ ਕਿ ਸ਼ਾਇਦ ਅਸੀਂ ਪਿੱਛੇ ਨੂੰ ਹਟ ਜਾਈਏ। ਬਟ ਅਨਦਰ ਡੇਂਜਰ ਪੁਆਇੰਟ, ਜਦੋਂ ਇੰਡੀਆ ਦੇ ਵਿੱਚ ਬਿਗ ਮਿਸਕੈਲਕੂਲੇਸ਼ਨ ਸੀ ਜਿਹੜੇ ਆਪਣੇ ਧਾਰਮਿਕ ਥਾਵਾਂ ਦੇ ਵਿੱਚ ਉਹਨਾਂ ਨੇ ਮਿਲਟਰੀ ਭੇਜੀ। ਇਨ ਦੀ ਯੂਨਾਈਟਿਡ ਸਟੇਟਸ ਹਜੇ ਵੀ ਇਨ ਲਾਸ ਐਂਜਲਸ ਵਿੱਚ ਚਰਚਾਂ ਦੇ ਵਿੱਚ ਬਹੁਤ ਬੰਦੇ ਬੜੇ ਆ, ਲੇਡੀਜ਼, ਚਿਲਡਰਨ, ਮੈਨ, ਐਵਰੀਬਡੀ। ਐਂਡ ਜੇ ਉੱਥੇ ਕਿਤੇ ਆਈਸ ਵਾਲੇ ਆ ਜਾਣ, ਫਿਰ ਕੈਥੋਲਿਕ ਚਰਚ ਨੇ ਇਨਵੋਲਵ ਹੋ ਜਾਣਾ, ਮੋਸਟ ਆਫ ਦੀਸ ਪੀਪਲ ਆਰ ਕੈਥੋਲਿਕ, ਫਿਰ ਧਾਰਮਿਕ ਇਸ਼ੂ ਉੱਠ ਕਰਨਾ, ਐਂਡ ਦੈਟਸ ਗੋਇੰ ਟੂ ਬੀ ਡੀਪਰ। ਸੋ ਇਹ ਡੇਂਜਰ ਪੁਆਇੰਟ ਹੈ ਰਾਈਟ ਨਾਓ। ਪਰ ਮਿਲਟਰੀ बढ़ਦੀ ਨਹੀਂ ਚਰਚਾਂ 'ਚ। ਵੈਲ ਰਾਈਟ ਨਾਓ ਹਜੇ ਤਾਂ ਹੈ ਨਹੀਂ ਕਰਕੇ ਆਈ ਥਿੰਕ ਉਹਨਾਂ ਨੇ ਇੱਕ ਕਿਸਮ ਦਾ ਕਹਿ ਤਾ ਕਿ ਨਹੀਂ ਦੋਜ਼ ਆਰ ਹੈਂਡਸ ਆਫ। ਪਰ ਜੇ ਉੱਥੇ ਲੋਕ ਬਹਿ ਗਏ ਜਾਣ ਤਾਂ ਕਹਿਣ ਅਸੀਂ ਇੱਥੇ ਸਾਡੇ ਕੋਲ ਸਟੇਟਸ ਹੈ ਨਹੀਂ, ਅਸੀਂ ਫੜ ਲਓ ਸਾਨੂੰ ਜੇ ਫੜਨਾ ਇੱਥੇ ਆ ਕੇ। ਭਾਵੇਂ ਹੁਣ ਇਹ 9 ਸਟੇਟਸ ਫੈਲ ਚੁੱਕੀ ਆ, ਪਰ ਟਰੰਪ ਇਹਨਾਂ ਨੂੰ ਕ੍ਰਸ਼ ਕਰ ਦੇਗਾ। Right now, Los Angeles is a big test case. Lawsuit ਸ਼ੁਰੂ ਹੋ ਗਿਆ। ਸੋ ਮੇਰੇ ਅੰਦਾਜ਼ੇ 'ਚ ਕੋਈ ਨਾ ਕੋਈ ਕੋਰਟ ਪ੍ਰੋਨਾਊਂਸਮੈਂਟ ਹੋਊਗਾ, ਐਂਡ ਕੋਰਟ ਪ੍ਰੋਨਾਊਂਸਮੈਂਟ ਜਲਦੀ ਹੋਊਗਾ, ਆਲਮੋਸਟ ਅਪ ਟੂ ਦ ਸੁਪਰੀਮ ਕੋਰਟ। ਸੋ ਪਹਿਲੀ ਗੱਲ ਤਾਂ ਇਹ ਹੋ ਕਿ ਕੋਈ ਸਰਕਾਰ ਦੇ ਜਿੱਦਾਂ ਇੱਕ ਕਿਸਮ ਦੇ ਹੱਥ ਬਣਦੇ ਆ ਜੁਡੀਸ਼ਰੀ ਜਾਂ ਨਹੀਂ। ਜੇ ਉਹ ਨਹੀਂ ਬਣਦੇ ਆ ਫਿਰ ਲੋਕਾਂ ਨੇ ਆਪਣੇ ਆਪ ਹੀ ਕਾਨੂੰਨ ਹੱਥਾਂ 'ਚ ਲਈ ਜਾਣਾ, ਐਂਡ ਦੈਟ ਵਿਲ ਬੀ ਇਨ ਦ ਮੇਜਰ ਸਿਟੀਜ਼ ਦੋ। ਸੋ ਮੇਰੇ ਅੰਦਾਜ਼ੇ ਜਿਹੜੇ ਸਿਟੀਜ਼ ਦੀ ਪ੍ਰੋਬਲਮ ਹੈ ਇਹ ਐਕਸਪੈਂਡ ਹੋਣੀ ਇਨ ਅਮਰੀਕਾ। ਕੰਗ ਸਾਹਿਬ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ। ਥੈਂਕ ਯੂ ਸੋ ਮਚ।